बहुत स्वागत है जी सारे विद्यार्थियों का। बहुत ही महत्वपूर्ण प्रोग्राम इस वक्त असी करांगे। जसमीत भाटिया जी लैंडमार्क इमीग्रेशन के चीफ साढ़े नाल मौजूद ने और इस प्रोग्राम दे विच अज असी गल करांगे जून दे प्रेजेंट ट्रेंड की। प्रेजेंट ट्रेंड रिजल्ट का किस तरह का है, प्रेजेंट ट्रेंड दे विच रिफ्यूजल्स का की रेट है, और प्रेजेंट ट्रेंड दे विच किस तरह के कोर्सेज ने जिहड़े स्टूडेंट अडोप्ट कर रहे हैं और जिहदे ते अच्छे रिजल्ट मिल रहे हैं, और इहदे नाल नाल ओह किहड़े कॉलेज ने अजकल जिहड़े बहुत ज्यादा डिमांड दे विच ने कैनेडा दे। सो कंप्लीट प्रेजेंट ट्रेंड जिहड़ा कैनेडा दा उहनूं समझण दी कोशिश करदे आ, और नवे स्टूडेंट्स जिन्हां दे 10 प्लस 2 दे रिजल्ट आ चुके ने ओह भी इस प्रोग्राम नूं बहुत ध्यान दे नाल देखण, क्योंकि नवे स्टूडेंट्स भी बहुत सारे ने जिहड़े कंडीशनल ऑफर लैटर्स भी लै चुके ने, जां बहुत सारे स्टूडेंट्स दी आज खत्म होण वाली है, ओह सारे भी कंसिडर हो सकदे ने अपने आप नूं क्यू दे विच लिया सकदे ने। 9413-9412 तुरंत टैलीफोन करो, पिछले 5-7 दिनों दे विच कोई वीजा आया होवे इह भी जरूर दसो। सो सर मंथली साढ़े 150-200 वीजा आंदा है, सो ट्रेंड पॉजिटिव है, सो 150-200 वीजा आ ही रहा है। सो परसों भी साढ़े को 21 वीजा अप्रूवल आई हैं, पासपोर्ट स्टैंप होके आए अप्रूवल नहीं आप कहते, और फ्राइडे नो 27 आए, एंड पिछले कुछ दिनों तो बहुत अच्छे जो पी पी आर आ रहे हैं। सी देखो आप ट्रेंड समझने की बहुत ज़्यादा लोड़ हैगी है, दैट इज कि जे वीजा रिफ्यूजल आती है तो यदा मतलब ये हो जाता कि अपन कहने अप्रूवल्स भी उन्नी ज़्यादा आ रही हैं, तो हैंड इन हैंड है दोनों चीज़ें हैंड इन हैंड। ये नहीं कह सकते कि आप वीजा और रिफ्यूल ही आई जा रही है, क्योंकि नॉर्मली मैं कई बार शो देखता, सो जो लोग कैनेडा जा नहीं कर ज्यादा कहने कैनेडा ने बिल्कुल रिफ्यूज करना शुरू करता, सो बिल्कुल वो सरासर गलत है। सो कैनेडा बिल्कुल भी इस टाइम पे रिफ्यूज नहीं कर रहे केसेस, सो रिफ्यूजल आ रही है, बट जेडे केसेस से कोई ना कोई कमी लग रही है एम्बेसी नूं तां आ रही है, कई बार कमी नहीं भी होंगी बट उस टाइम जी असैसमेंट हैगी कंप्यूटर राही हो गई। सो तुसी सैकेंड टाइम रीअप्लाई करोगे तो वीज़ा मिल जाएगा, पर जो कमियां तुसी अपनी पहली फाइल च कीतियां सी जो कवरअप करके सैकेंड टाइम आप लगावांगे तो आपां नूं वीज़ा पॉजिटिव रिजल्ट्स ट्रेंड्स जरूर मिलणगे। बिल्कुल ठीक है। सो ये नहीं है कि रिजल्ट नहीं आ रहे, अच्छे रिजल्ट आ रहे हैं, 150-200 तक रिजल्ट जसमीत जी ने दसिया। जसमीत जी जो ओवरऑल गल करिए रियलिटी चेक करा तो 65-35 दी सर चल रही है, 100 चो 65 अप्रूवल है 35 रिफ्यूजल है। सो उहदे विच आपां इह भी कह सकते हैं कि कुछ नॉन एसडीएस नूं रिफ्यूजल हैगी है, कुछ गैप करके रिफ्यूजल हैगी है, कुछ रिफ्यूजल इदा की हैगी है जिहड़े बच्चों ने की कहिंदे अपनी फाइल प्राइवेट कॉलेजेस च पुट अप की, कुछ इदा के बच्चों की रिफ्यूजल है जिन्होंने की कहिंदे है गैप कवर की कहिंदे उन्होंने डॉकूमेंट्स इदा के प्रेजेंट करते जिन्हां नाल एम्बेसी कन्विंस नहीं हैगी। सो 65-35 का रेशो चल रहा है, सो 65% हले भी वीजा आ रहे हैं। तो सर इदा हुंदा सी कि पहला कैनेडा तो उम्मीद आपां ज़्यादा ला ली है, पहला की हुंदा सी कि जे अज तो 4-5 साल पहला गल करिए 100 चो 48% ही सक्सैस रेट से एम्बेसी का। असी 2018-19 की होया कि 100 चो 85 वीजा आने लग गए, 85-90, सो जिहड़ा कि बहुत वड्डा एक नंबर हुंदा है 85-90 वीजा आना। सो उस हिसाब नाल लोगों को लगन लग गया कि कैनेडा बहुत ज़्यादा की कहिंदे वीजा दिंदा, बट इस टाइम पर भी कैनेडा बहुत ज़्यादा वीजा दे रहा है, मतलब जिन्हें उन्होंने 1.25 लाख वीजा सप्तेंबर इनटेक च देना ही देना, 1 लाख तो 1.25 लाख वीजा सप्तेंबर इनटेक च देना ही देना। सो स्टूडेंट आप जिहड़ियां कमियां पेशियां अपनी फाइल से छड़ियां वह मैनू लगता है वह कवर अप करके सानू की कहिंदे है अपनी फाइल लगानी चाहिए है, एंड आई फील कि जे आप कवर अप करके फाइल लगावे तो आपां नूं वीजा जरूर मिलेगा। सो ऑन द अदर हैंड देखा जाए सुरेंद्र जी मेरे को पी टी के बहुत वीजाज आ रहे हैं लास्ट 15 मतलब कहो कि 15-20 वीजा तो मैं ही हैंड ओवर कर चुके हैं पी टी ई के। बिल्कुल ठीक है। सो पी टी के उत्ते भी आ रहे हैं। अच्छा जसमीत जी जे आप ट्रेंड करिए कि कोर्सिज ने डिमांड्स ने, ट्रेंड्स ने, स्टूडेंट चाहते हैं कि इन्हां कोर्सेज़ जाइए या तुसी गाइड कर रहे हो। सी देखो इस टाइम पे डिमांड्स जे असी कोर्सेज़ कहिए तो हेल्थ सैक्टर के कोर्सेज़ बहुत ज़्यादा डिमांड्स हैं,
ਈਵਨ ਜੇ ਕੈਨੇਡਾ ਦੀ ਗੱਲ ਕਰੀਏ ਤਾਂ ਅਕਾਊਂਟਿੰਗ ਬਹੁਤ ਜ਼ਿਆਦਾ ਡਿਮਾਂਡ 'ਚ ਹੈ, ਕੰਸਟਰਕਸ਼ਨ, ਸਿਵਿਲ ਇੰਜੀਨੀਅਰਿੰਗ, ਮਕੈਨੀਕਲ ਇੰਜੀਨੀਅਰਿੰਗ, ਕੰਪਿਊਟਰ ਤਾਂ ਦੇਖੋ ਆਲਵੇਜ਼ ਔਨ ਡਿਮਾਂਡ ਹੈ, ਸੋ ਇੰਜੀਨੀਅਰਿੰਗ ਰਿਲੇਟਡ ਵੀ ਕੋਰਸਿਸ ਬਹੁਤ ਜ਼ਿਆਦਾ ਡਿਮਾਂਡ 'ਤੇ ਹੈਗੇ ਹੈ। ਇਸ ਤੋਂ ਇਲਾਵਾ ਵੀ ਜੇ ਗੱਲ ਕਰੀਏ ਤਾਂ ਸਰ ਹੋਸਪਿਟੈਲਿਟੀ ਐਂਡ ਕਲਨਰੀ ਮੈਨੇਜਮੈਂਟ, ਕਲਨਰੀ ਮੈਨੇਜਮੈਂਟ ਜਿਹੜਾ ਹੋਸਪਿਟੈਲਿਟੀ ਦਾ ਹੀ ਪਾਰਟ ਹੈ, ਉਹ ਵੀ ਬਹੁਤ ਜ਼ਿਆਦਾ ਡਿਮਾਂਡ 'ਚ ਹੈਗਾ ਇਸ ਟਾਈਮ 'ਤੇ, ਸ਼ੈੱਫ ਨਹੀਂ ਮਿਲ ਰਹੇ ਕੈਨੇਡਾ ਦੇ ਵਿੱਚ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਟੂਡੈਂਟਸ ਇਹ ਸਾਰੇ ਕੋਰਸਿਸ ਵੀ ਕਰਨ ਜਾ ਸਕਦੇ ਆ। ਸੋ ਡੈਫੀਨੇਟਲੀ ਸਟੂਡੈਂਟਸ ਜੇ ਤੁਸੀਂ ਕੈਨੇਡਾ ਦੇ ਬਾਰੇ ਕੋਈ ਵੀ ਰਾਏ ਚਾਹੁੰਦੇ ਹੋ ਕਿ ਵੀ ਰਿਪ੍ਰਜੈਂਟ ਮੋਰ ਦੈਨ, ਜਿਸਦੀ ਗੱਲ ਕਰੀਏ ਤਾਂ 75 ਪਬਲਿਕ ਕਾਲਜਿਸ ਇਨ ਕੈਨੇਡਾ, ਸੋ ਵੀ ਰਿਪ੍ਰਜੈਂਟ ਡਾਇਰੈਕਟਲੀ, ਮਤਲਬ ਆਪਾਂ ਡਾਇਰੈਕਟਲੀ ਰਿਪ੍ਰਜੈਂਟ ਕਰਦੇ ਹਾਂ। ਔਰ ਜੇ ਤੁਸੀਂ ਕੀ ਕਹਿੰਦੇ ਆ ਕਿਤੇ ਵੀ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰੀ ਸਾਡੀ ਟੀਮ ਨਾਲ ਜ਼ਰੂਰ ਰਾਬਤਾ ਕਾਇਮ ਕਰੋ। ਐਂਡ ਸਾਡਾ ਸੈਮੀਨਾਰ ਹੋਣ ਜਾ ਰਿਹਾ ਬਠਿੰਡਾ 'ਚ 16 ਤਰੀਕ ਨੂੰ, ਐਂਡ 17 ਤਰੀਕ ਨੂੰ ਸਾਡਾ ਸੈਮੀਨਾਰ ਹੋਣ ਜਾ ਰਿਹਾ ਪਟਿਆਲੇ। ਸੋ 16 ਨੂੰ ਅਸੀਂ ਉਹ ਜ਼ਰੂਰ ਹੋਵਾਂਗੇ ਬਠਿੰਡਾ 'ਚ, 16 ਨੂੰ ਬਠਿੰਡਾ 'ਚ ਸਾਨੂੰ ਮਿਲੋ ਤੁਸੀਂ ਕੀ ਕਹਿੰਦੇ ਆ ਹੋਟਲ ਕੰਫਰਟ ਇਨ 'ਚ, ਔਰ 17 ਤਰੀਕ ਨੂੰ ਸਾਨੂੰ ਮਿਲ ਸਕਦੇ ਹੋ ਹੋਟਲ ਮੋਹਨ ਕੰਟੀਨੈਂਟਲ ਪਟਿਆਲੇ 'ਚ। ਸੋ ਸਾਡੇ ਜਿਹੜੇ ਸੈਮੀਨਾਰ ਹੋਣ ਜਾ ਰਹੇ ਉਹਨਾਂ ਦਾ ਹਿੱਸਾ ਬਣੋ, ਮੈਨੂੰ ਮਿਲ ਸਕਦੇ ਹੋ, ਕੋਈ ਡਾਊਟ ਹੈ ਕਲੀਅਰ ਕਰ ਸਕਦੇ ਹੋ, ਕੋਈ ਵੀ ਦਿੱਕਤ ਹੈ ਮੈਂ ਜ਼ਰੂਰ ਤੁਹਾਡੀ ਕਲੀਅਰ ਆਊਟ ਕਰਾਂਗਾ। ਐਂਡ ਜੇ ਤੁਸੀਂ ਕੋਈ ਅਸੈਸਮੈਂਟ ਕਰਾਉਣੀ ਹੈ, ਰਿਫਿਊਜ਼ਲ ਆਈ ਹੈ, ਕੋਈ ਪ੍ਰੋਬਲਮ ਹੈ ਤਾਂ ਵੀ ਤੁਸੀਂ ਮੇਰੇ ਨਾਲ ਆਪਣਾ ਰਾਬਤਾ ਕਾਇਮ ਕਰ ਸਕਦੇ ਹੋ। ਸੋ ਬਠਿੰਡਾ ਸਾਡਾ ਆਫਿਸ ਹੈਗਾ ਜੀਤ ਰੋਡ 'ਤੇ, ਪਟਿਆਲੇ ਸਾਡਾ ਆਫਿਸ ਨਹੀਂ ਹੈਗਾ, ਪਟਿਆਲੇ ਵਾਲੇ ਬੱਚੇ ਮੋਹਾਲੀ ਜਾਂ ਚੰਡੀਗੜ੍ਹ ਆਉਣਾ ਪ੍ਰੈਫਰ ਕਰਦੇ ਹਾਂ। ਚੰਡੀਗੜ੍ਹ ਸੈਕਟਰ 17 'ਚ ਸਾਡਾ ਆਫਿਸ ਹੈ ਜਿੱਥੇ ਅਸੀਂ ਆਈਲੈਟਸ ਕਰਾ ਰਹੇ ਹਾਂ, ਔਰ ਮੋਹਾਲੀ ਸਾਡੇ ਹੈੱਡ ਆਫਿਸ 'ਚ ਵੀ ਅਸੀਂ ਆਈਲੈਟਸ ਕਰਾ ਰਹੇ ਹਾਂ, ਤੁਸੀਂ ਉੱਥੇ ਆਈਲੈਟਸ ਦੀ ਕੋਚਿੰਗ ਲੈ ਸਕਦੇ ਹੋ। ਰਿਜ਼ਲਟ ਬਹੁਤ ਹੀ ਵਧੀਆ ਆ ਰਿਹਾ ਬੱਚਿਆਂ ਦਾ, ਐਂਡ ਡੈਫੀਨੇਟਲੀ ਕਿਉਂਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਮਾਲ ਬੈਚਿਸ ਦੇ ਅੰਦਰ ਬੱਚਿਆਂ ਨੂੰ ਪੜ੍ਹਾਇਆ ਜਾਏ, ਔਰ ਰਿਜ਼ਲਟ ਕਾਫੀ ਅੱਛਾ ਆ ਰਿਹਾ। ਸੋ ਜਲਦ ਤੋਂ ਜਲਦ ਕੰਟੈਕਟ ਕਰੋ ਆਈਲੈਟਸ ਲਈ, ਸਟੱਡੀ ਵੀਜ਼ਾ ਲਈ, ਟੂਰਿਸਟ ਵੀਜ਼ਾ ਲਈ, ਡਿਪੈਂਡੈਂਟ ਵੀਜ਼ਾ ਲਈ ਜਾਂ PR ਦੀ ਅਸੈਸਮੈਂਟ ਲਈ ਵੀ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਜਸਮੀਤ ਜੀ, ਮੈਂ ਹੁਣ ਇੱਕ ਹੋਰ ਚੀਜ਼ ਚਾਹੁੰਦਾ ਆਖਰ ਦੇ ਵਿੱਚ, ਕਿਹੜੇ ਕਾਲਜਿਸ ਨੇ ਜਿਹੜੇ ਟ੍ਰੈਂਡ 'ਚ, ਜਿਹੜੀ ਡਿਮਾਂਡ 'ਚ ਨੇ, ਸਟੂਡੈਂਟ ਚਾਹੁੰਦੇ ਨੇ ਕਿ ਇਹਨਾਂ ਕਾਲਜਿਸ ਚੱਲ ਜਾਈਏ ਜਿਨ੍ਹਾਂ ਦਾ ਪਾਲਿਸੀ ਕੰਪਲਾਈਸ ਚੰਗਾ ਹੈ, ਜਾਂ ਤੁਹਾਡੀ ਨਜ਼ਰ 'ਚੋਂ ਕਿਹੜੇ ਕਾਲਜ ਨੇ ਜਿੱਥੇ ਸਟੂਡੈਂਟ ਜਾਣ? ਦੇਖੋ ਸਾਰੇ ਹੀ ਕਾਲਜਿਸ ਚੰਗੇ ਹੈਗੇ ਆ, ਬਟ ਇਸ ਦੀ ਰੇਟ 'ਚ ਜਿਹੜੇ ਜਨਵਰੀ ਇਨਟੇਕ 'ਚ ਸਰਕਾਰੀ ਕਾਲਜ ਖੁੱਲ੍ਹੇ ਆ, ਆਪਾਂ ਉਹਨਾਂ ਨੂੰ ਆਪਾਂ ਉਹਨਾਂ ਦੀ ਕੀ ਕਹਿੰਦੇ ਆ ਗੱਲ ਕਰ ਲੈਂਦੇ ਹਾਂ। ਸੋ ਸਰਕਾਰੀ ਕਾਲਜਿਸ ਦੇਖੋ ਅੱਜ ਦੀ ਰੇਟ 'ਚ ਲੋਇਲਿਸਟ ਕਾਲਜ, ਸੇਂਟ ਕਲੇਅਰ ਕਾਲਜ, ਨਾਰਦਰਨ ਕਾਲਜ ਟਿਮਿਨਸ, ਨਾਇਗਰਾ ਕਾਲਜ, ਸਸਕੈਚੂਅਨ ਪੋਲੀਟੈਕਨਿਕ, ਕੁਆਂਟਲਮ ਪੋਲੀਟੈਕਨਿਕ ਯੂਨੀਵਰਸਿਟੀ, ਨਾਰਥ ਆਈਲੈਂਡ ਕਾਲਜ, ਨਾਰਦਰਨ ਲਾਈਟਸ ਕਾਲਜ, ਸੈਲ ਕ੍ਰਿਕ ਕਾਲਜ, ਕਾਲਜ ਆਫ ਦ ਰੌਕੀਜ਼, ਯੂਨੀਵਰਸਿਟੀ ਆਫ ਰਜਾਈਨਾ, ਟ੍ਰੈਂਟ ਯੂਨੀਵਰਸਿਟੀ, ਬਰੌਕ ਯੂਨੀਵਰਸਿਟੀ। ਸੋ ਇਹ ਲਿਸਟ ਬੜੀ ਲੰਬੀ ਹੈ ਸਰ, ਇਹ ਸਾਰੇ ਕਾਲਜ ਮੈਂ ਰਿਪ੍ਰਜੈਂਟ ਕਰਦਾ ਡਾਇਰੈਕਟਲੀ, ਐਂਡ 72 ਤੋਂ ਵੀ ਜ਼ਿਆਦਾ ਅਸੀਂ ਕਾਲਜਿਸ ਨਾਲ ਡਾਇਰੈਕਟਲੀ ਪਬਲਿਕ ਕਾਲਜਿਸ ਨਾਲ, ਸਰਕਾਰੀ ਕਾਲਜਿਸ ਨਾਲ ਕੰਮ ਕਰੀਦਾ। ਵੈਨੀਅਰ ਕਾਲਜ ਇਨ ਮੋਂਟਰੀਅਲ ਜੇ ਅਸੀਂ ਗੱਲ ਕਰੀਏ, ਸੋ ਇਹ ਸਾਰੇ ਕਾਲਜਿਸ ਨਾਲ ਅਸੀਂ ਕੰਮ ਕਰੀਦਾ, ਔਰ ਇਹ ਸਾਰੇ ਕਾਲਜਿਸ ਤੁਸੀਂ ਸਾਡੇ ਥਰੂ ਅਪਲਾਈ ਕਰ ਸਕਦੇ ਹੋ। ਬਿਲਕੁਲ, ਸੋ ਬਹੁਤ ਹੀ ਇੰਪੋਰਟੈਂਟ ਡਿਸਕਸ਼ਨ ਜਸਮੀਤ ਜੀ ਦੇ ਨਾਲ ਇਸ ਸ਼ੋਅ ਦੇ ਵਿੱਚ ਹੋਈ। ਥੈਂਕ ਯੂ ਸੋ ਮਚ ਜਸਮੀਤ ਜੀ। 90413-90412 ਤੇ ਸਟੂਡੈਂਟ ਜਸਮੀਤ ਜੀ ਦੇ ਨਾਲ ਰਾਬਤਾ ਬਣਾ ਸਕਦੇ ਨੇ ਹੁਣੇ। ਸਵੇਰ ਦਾ ਟਾਈਮ ਹੈ ਹਰ ਰੋਜ਼ ਅੱਜ ਦੀ ਤਰ੍ਹਾਂ 8 ਵਜੇ ਸੁਬਾ, ਇੱਕ ਇੰਪੋਰਟੈਂਟ ਵੀਡੀਓ ਅਸੀਂ ਜਸਮੀਤ ਜੀ ਦੇ ਨਾਲ ਪਹਿਲਾਂ ਵੀ ਰਿਲੀਜ਼ ਕਰਦੇ ਹਾਂ, ਆਉਂਦੇ ਦਿਨਾਂ ਦੇ ਵਿੱਚ ਵੀ ਅਸੀਂ ਰਿਲੀਜ਼ ਕਰਿਆ ਕਰਾਂਗੇ, ਪਰ ਆਉਂਦੇ ਦਿਨਾਂ ਦੇ ਵਿੱਚ ਅਸੀਂ ਸਪੈਸਿਫਿਕ ਟੌਪਿਕ ਦੇ ਉੱਤੇ ਹਰ ਰੋਜ਼ ਇੱਕ ਵੀਡੀਓ ਦਿਆ ਕਰਾਂਗੇ, ਤਾਂ ਕਿ ਹਰ ਰੋਜ਼ ਤੁਸੀਂ ਇੱਕ ਟੌਪਿਕ ਨੂੰ ਚੰਗੀ ਤਰ੍ਹਾਂ ਸਮਝ ਸਕੋ। ਫਿਰ ਸਾਰਾ ਦਿਨ ਤੁਹਾਡੇ ਕੋਲ ਹੈ, ਤੁਸੀਂ ਜਸਮੀਤ ਜੀ ਨੂੰ ਵਟਸਐਪ ਕਰ ਸਕਦੇ ਹੋ, ਆਪਣਾ ਪ੍ਰੋਫਾਈਲ ਭੇਜ ਸਕਦੇ ਹੋ, ਜਾਂ ਕੋਈ ਵੀ ਡਿਸਕਸ਼ਨ ਕਰ ਸਕਦੇ ਹੋ। ਸੋ ਇਸ ਵੀਡੀਓ ਤੋਂ ਬਾਅਦ ਤੁਹਾਨੂੰ ਜਿੰਨੇ ਵੀ ਵੀਡੀਓਜ਼ ਮਿਲਣਗੇ ਜਿਹੜੇ ਮੈਂ ਜਸਮੀਤ ਜੀ ਨਾਲ ਰਿਕਾਰਡ ਕਰਨੇ ਨੇ, ਉਹ ਇੱਕ ਪਰਟੀਕੁਲਰ ਟੌਪਿਕ 'ਤੇ ਆਇਆ ਕਰਨਗੇ, ਔਰ ਤੁਹਾਨੂੰ ਬਹੁਤ ਜ਼ਿਆਦਾ ਸਟੂਡੈਂਟਸ ਨੂੰ ਉਹਦੇ ਨਾਲ ਬੈਨੀਫਿਟ ਵੀ ਹੋਏਗਾ। ਔਰ ਮੈਨੂੰ ਲੱਗਦਾ ਅਗਰ ਮਹੀਨੇ ਦੇ ਵਿੱਚ 30 ਪੁਆਇੰਟ ਉਹ ਕੈਨੇਡਾ ਦੀ ਐਜੂਕੇਸ਼ਨ ਦੇ ਸਟੂਡੈਂਟ ਸਮਝ ਜਾਣ, ਤਾਂ ਬਹੁਤ ਜ਼ਿਆਦਾ ਹੈਲਪਫੁਲ ਉਹਨਾਂ ਦੇ ਲਈ ਇਹ ਜਿਹੜਾ ਚੈਨਲ ਵੀ ਬਣੇਗਾ, ਔਰ ਜਸਮੀਤ ਜੀ ਵੀ ਬਣਨਗੇ। ਔਰ ਲੈਂਡਮਾਰਕ ਇਮੀਗ੍ਰੇਸ਼ਨ ਦੇ ਚੈਨਲ ਨੂੰ ਵੀ ਸਾਰੇ ਸਬਸਕ੍ਰਾਈਬ ਕਰੋ, ਉੱਥੇ ਵੀ ਜਸਮੀਤ ਜੀ ਦੇ ਟਾਈਮ ਟੂ ਟਾਈਮ ਜਿਹੜੇ ਇੰਪੋਰਟੈਂਟ ਅਪਡੇਟਸ ਨੇ ਉਹ ਆਉਂਦੇ ਨੇ। ਥੈਂਕ ਯੂ ਸੋ ਮਚ ਜਸਮੀਤ ਜੀ। ਥੈਂਕ ਯੂ ਸਰ।